ਚਲੋ ਡਾਕਟਰ ਦਾ ਆਣਾ ਪੜੇਗਾ ਯਾਰ ਮੈਂ ਕੰਨੇ ਦੇ ਜੋੜ ਵਿੱਚ ਦਰਦ ਹੋ ਰਿਹਾ ਕਦੀ ਕੱਲ ਐਸ ਸਾਈਡ ਤੇ ਸੀ ਅੱਜ ਇਸ ਸਾਈਡ ਤੇ ਹੋ ਗਿਆ ਸ਼ੂਗਰ ਦੀ ਵਜ੍ਹਾ ਨਾਲ ਸ਼ੂਗਰ ਚੱਕਰ ਆਈ ਚੱਕਰ ਦਾ ਰੋਣਾ ਨਹੀਂ ਦੀ ਵਰਜਿਸ਼ ਹੀ ਕਰਨੀ ਹੈ ਬਸ ਸਿਰੰਜੀ ਹੈਗੀ ਇੱਕ ਝੜ ਗਿਆ ਕਿ ਫੜਿਆ